गुड मॉर्निंग स्टूडेंट्स, मैनेजमेंट सब्जेक्ट दे लैसन नंबर दो दे टॉपिक नंबर दो नूं अज असीं पढ़ांगे विज्ञानिक प्रबंध दे सिद्धांत। सब तो पहले असीं समझांगे कि सिद्धांत की हुंदे हन। सिद्धांत ओ निजम ओ कानून हुंदे हन जिन्हां दे उत्ते चल के कोई मैनेजर अपनी कंपनी दे विच हो रहे कम्मां नूं सिरे चाड़दा है अते कर्मचारियों के पासों वध तो वध आउटपुट प्राप्त करन दी कोशिश करता है। सिद्धांत जिन्ने सरल अते जिन्ने समझण योग होणगे अते जिन्ने ज़्यादा इफेक्टिव होणगे उन्ना ही कंपनी नूं लाभ ज़्यादा प्राप्त होवेगा। असी पहला प्रबंध के सिद्धांत पढ़े हन, हुण असी अज विज्ञानक प्रबंध के सिद्धांत पढ़ांगे। नंबर एक ते है विज्ञान। विज्ञानिक प्रबंध क्योंकि अजिहा प्रबंध है जिहड़ा कि विज्ञान दे प्रयोगों दे उत्ते विज्ञान वांगू ही प्रयोगों दे उत्ते आधारित हुंदा है, भाव कोई भी काम इस प्रबंध दे विच अनुमानित तरीकियां दे नाल नहीं कीता जांदा, अंदाजे दे हिसाब दे नाल काम नहीं कीता जांदा। जो भी काम कीता जांदा है जां जो भी नियम जां कानून अपनाए जांदे हन ओह पहलां पूरी तरह दे नाल प्रयोग दे विच लियाए गए हुंदे हन ते तजर्बे दे अनुसार जो उन्हां तो आउटपुट जां फिर रिजल्ट प्राप्त होए हुंदे हन फिर ही उन्हां सिद्धांतां नूं काम दे विच लियाया जांदा है। इस लई जिहड़े ये सिद्धांत हन ये प्रैक्टिकल कम्मां दे उत्ते जोर दिंदे हन। नंबर दो है मुहारत दा मुल। विज्ञानिक प्रबंध दे सिद्धांत मुहारत दे मुल दे विच कर्मचारी जो हन उन्हां दे काम नूं उन्हां दे काम नूं एनालाइज करके भाव कि उन्हां दे काम दा विश्लेषण करके फिर उन्हां नूं काम जिहड़ा है उह सौंपिया जांदा है, भाव कि कर्मचारी जिहड़ा है उस नूं उहदी जिहड़ी परफॉर्मेंस है उसने किहो जिही परफॉर्मेंस दित्ती, कोई काम उस नूं सौंपिया गया ते उस तों बाद उसने उह काम नूं किस तरीके दे नाल जां फिर किन्ने समें दे विच उस काम नूं सिरे चाढ़ लिया, उस तो बाद उस दी मुहारत दा जिहड़ा है उसकी परफॉर्मेंस दा मुल पाया जांदा है, भाव कि उन्हूं उस हिसाब दे नाल पत्ते दित्ते जांदे हन ते जिस दे नाल की हो जांदा है कि कर्मचारी जिहड़ा है वह काम नूं ज़्यादा वधिया क्वालिटी दे हिसाब दे नाल करदा है, भाव उहदी जिहड़ी आउटपुट है वह ज़्यादा वधिया आउंदी है। नंबर तीन है इकसारता दा गुण। इस प्रकार के प्रबंध के सारे ही कर्मचारी जिन्हें भी किसी ऑर्गेनाइजेशन काम कर रहे होंगे उन्हां सारे ही कर्मचारियों एक सांझे उद्देश के वल केंद्रित कर दिता जाता है, भाव कि उन्होंने एक उद्देश दे मगर काम करन दे लई लगा दिता जाता है तो उस उद्देश नूं ही फोकस करके अपने काम नूं सिरे चाड़न की कोशिश करते हैं, जिस दे नाल की हुंदा है कि काम जिहड़ा है उहदा एक उद्देश होण दे नाल काम बहुत ही सरल तरीके दे नाल ते जल्दी समय थोड़े समय दे विच जल्दी ही खत्म हो जाता है ते इस दे नाल कर्मचारी एक दूसरे दे नाल जिहड़ी मुकाबले दी भावना है उस तो भी रहत हो जाते हैं अते एक दूसरे दी मदद दे नाल एक टीम वर्क दे रूप दे विच काम करते हैं। नंबर चार ते मुहारत मापदंड। इस प्रबंध के सिद्धांत के अनुसार हरेक कर्मचारी की मुहारत का मापदंड किया जाता है, भाव कि उसने कितना समा किसी काम नूं करन दे लई लगाया है उस समय नूं स्टैंडर्ड समा एक तय कर दिता जाता है तो उस स्टैंडर्ड समय दे विच जिहड़ा कर्मचारी उस काम नूं कर लैंदा है उस कर्मचारी नूं उस दे अनुसार ही उहदी मुहारत जिहड़ी उह मापी जाती है अते फिर उस नूं उस हिसाब दे नाल ही उहदी जिहड़ी तनखाह है वह फिक्स की जाती है, भाव कि कर्मचारी की जिहड़ी मुहारत आ उहनूं मापन दे लई उहदे काम करन दी स्पीड नूं मापन दे लई कोई अंदाजा जिहड़ा है वह नहीं लगाया जाता बल्कि एक वधिया फार्मूले दे अनुसार उन्हां दे काम करन दी जिहड़ी क्षमता है उन्हां दे काम करन दी जिहड़ी एबिलिटी है उहनूं मापिया जाता है तो उसनूं मापन तो बाद ही उस कर्मचारी दी मुहारत दा मुल जिहड़ा उह पाया जाता है उसनूं उस हिसाब दे नाल पत्ते जां तनखाहां दित्तियां जांदियां हन। नंबर पांच ते है कार्यकारी फोरमैनशिप। इस सिद्धांत के अनुसार ये आख्या गया है कि किसी भी कर्मचारी किसी भी ऑर्गेनाइजेशन दे विच छोटे पद्धर ते मैनेजर जिहड़े वो अठ मैनेजर नियुक्त होने चाहिए है, भाव कि जिहड़ा सब तो हेठला लैवल है उस लैवल दे विच हेठला लैवल ऑफ मैनेजमेंट है
ਉਹਦੇ ਵਿੱਚ 8 ਜਿਹੜੇ ਆ ਉਹ ਕਰਮਚਾਰੀਆਂ ਨੂੰ ਕੰਟਰੋਲ ਕਰਨ ਦੇ ਲਈ 8 ਮੈਨੇਜਰ ਜਿਹੜੇ ਉਹ ਨਿਯੁਕਤ ਹੋਣੇ ਚਾਹੀਦੇ ਹਨ, ਜਿਨ੍ਹਾਂ ਦੇ ਵਿੱਚੋਂ 4 ਸੁਪਰਵਾਈਜ਼ਰ ਜਿਹੜੇ ਹਨ ਉਹ ਯੋਜਨਾ ਪੱਧਰ 'ਤੇ ਅਤੇ 4 ਸੁਪਰਵਾਈਜ਼ਰ ਕੰਮ ਵਾਲੇ ਸਥਾਨ 'ਤੇ ਹੋਣੇ ਚਾਹੀਦੇ ਹਨ, ਤਾਂ ਜੋ ਕਰਮਚਾਰੀਆਂ ਦੀ ਜਿਹੜੀ ਕੰਮ ਕਰਨ ਦੀ ਕੁਆਲਿਟੀ ਹੈ ਉਹਦੇ ਵਿੱਚ ਸੁਧਾਰ ਲਿਆ ਸਕਣ। ਨੰਬਰ 6 'ਤੇ ਹੈ ਸਹਿਯੋਗੀ ਕੰਮ। ਇਸ ਸਿਧਾਂਤ ਦੇ ਅਨੁਸਾਰ ਕੋਈ ਵੀ ਉਦੇਸ਼ ਜਿਹੜਾ ਹੈ ਉਹ ਸਹਿਯੋਗ ਦੇ ਨਾਲ ਹੀ ਪ੍ਰਾਪਤ ਕੀਤਾ ਜਾ ਸਕਦਾ ਹੈ। ਅਗਰ ਕੋਈ ਕਰਮਚਾਰੀ ਕਹੇ ਕਿ ਮੈਂ ਕੰਪਨੀ ਦੇ ਉਦੇਸ਼ ਨੂੰ ਇਕੱਲਾ ਹੀ ਹਾਸਲ ਕਰ ਸਕਦਾ ਹੈ ਤਾਂ ਅਜਿਹਾ ਨਹੀਂ ਹੁੰਦਾ, ਕਿਉਂਕਿ ਜਿਹੜਾ ਉਦੇਸ਼ ਹੁੰਦਾ ਹੈ ਉਹ ਸਾਂਝਾ ਹੁੰਦਾ ਹੈ ਅਤੇ ਉਸ ਉਦੇਸ਼ ਦੀ ਪ੍ਰਾਪਤੀ ਦੇ ਲਈ ਸਾਰੇ ਹੀ ਕਰਮਚਾਰੀ ਅਗਰ ਇਕੱਠੇ ਤੌਰ 'ਤੇ ਕੰਮ ਕਰਨ, ਟੀਮ ਦੇ ਰੂਪ ਦੇ ਵਿੱਚ ਕੰਮ ਕਰਨ, ਤਾਂ ਫਿਰ ਜਿਹੜਾ ਉਦੇਸ਼ ਹੈ ਉਹਦੀ ਪੂਰਤੀ ਥੋੜ੍ਹੇ ਸਮੇਂ ਦੇ ਵਿੱਚ ਕੀਤੀ ਜਾ ਸਕਦੀ ਹੈ। ਇਹ ਸਨ ਵਿਗਿਆਨਿਕ ਪ੍ਰਬੰਧ ਦੇ ਸਿਧਾਂਤ। ਟੌਪਿਕ ਨੰਬਰ 3 ਦੇ ਵਿੱਚ ਅਸੀਂ ਪੜ੍ਹਾਂਗੇ ਉਹ ਸਿਧਾਂਤ ਜਿਹੜੇ ਕਿ ਟੇਲਰ ਨੇ ਦਿੱਤੇ ਸਨ, ਭਾਵ ਕਿ ਟੇਲਰ ਦੇ ਅਨੁਸਾਰ ਵਿਗਿਆਨਿਕ ਪ੍ਰਬੰਧ ਦੇ ਸਿਧਾਂਤ ਕੀ ਹਨ। ਨੰਬਰ 1 'ਤੇ ਹੈ ਵਿਗਿਆਨ ਅੰਗੂਠੇ ਦਾ ਨਿਸ਼ਾਨ ਨਹੀਂ। ਅੰਗੂਠੇ ਦਾ ਨਿਸ਼ਾਨ ਭਾਵ ਕਿ ਕੋਈ ਪੁਰਾਣੀਆਂ ਥਿਊਰੀਜ਼ ਜਾਂ ਫਿਰ ਪੁਰਾਣਾ ਜੋ ਚੱਲਦਾ ਆ ਰਿਹਾ ਹੈ ਨਿਯਮ ਜਾਂ ਫਿਰ ਪੁਰਾਣੇ ਚੱਲਦੇ ਆ ਰਹੇ ਰੂਲ, ਉਹ ਜਿਹੜੇ ਆ ਅਗਰ ਉਹਨਾਂ ਦੇ ਉੱਤੇ ਸਿਧਾਂਤ ਜਾਂ ਪ੍ਰਬੰਧ ਜਿਹੜਾ ਹੈ ਉਹਨੂੰ ਅਸਟੈਬਲਿਸ਼ ਕਰਨ ਦੀ ਕੋਸ਼ਿਸ਼ ਕਰੀਏ ਤਾਂ ਪ੍ਰਬੰਧ ਜਿਹੜਾ ਹੈ ਉਹ ਸਕਸੈਸਫੁਲ ਨਹੀਂ ਹੋ ਸਕਦਾ। ਪ੍ਰਬੰਧ ਜਿਹੜਾ ਹੈ ਉਹਨੂੰ ਵਿਗਿਆਨਿਕ ਪ੍ਰਯੋਗਾਂ ਅਤੇ ਤਜਰਬਿਆਂ ਦੇ ਅਨੁਸਾਰ ਅਗਰ ਲਾਗੂ ਕੀਤਾ ਜਾਵੇ ਤਾਂ ਫਿਰ ਉਹਦੀ ਆਊਟਪੁੱਟ ਜਿਹੜੀ ਹੈ ਉਹ ਚੰਗੀ ਆਉਂਦੀ ਹੈ, ਭਾਵ ਕਿ ਪੁਰਾਣੀਆਂ ਤਕਨੀਕਾਂ ਨੂੰ ਇੱਕ ਪਾਸੇ ਰੱਖ ਕੇ ਜਿਹੜੀਆਂ ਨਵੀਆਂ ਤਕਨੀਕਾਂ ਆ ਰਹੀਆਂ ਹਨ ਉਹਨਾਂ ਨੂੰ ਵਰਤੋਂ ਦੇ ਵਿੱਚ ਲਿਆ ਕੇ ਉਹਨਾਂ ਤੋਂ ਵਧੀਆ ਰਿਜ਼ਲਟ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਨੰਬਰ 2 'ਤੇ ਹੈ ਇੱਕ ਸੁਰਤਾ ਵਿਵਾਦ ਨਹੀਂ, ਭਾਵ ਕਿ ਸਾਰੀ ਹੀ ਕੰਪਨੀ ਦੇ ਵਿੱਚ ਕੰਮ ਕਰਨ ਵਾਲੇ ਕਰਮਚਾਰੀ ਜਿਹੜੇ ਉਹ ਇੱਕ ਸੁਰ ਦੇ ਵਿੱਚ ਅਗਰ ਕੰਮ ਕਰਨ, ਇੱਕ ਸੁਰ ਮਤਲਬ ਅਗਰ ਉਹ ਇੱਕ ਹੀ ਉਦੇਸ਼ ਵੱਲ ਕੇਂਦਰਿਤ ਹੋ ਕੇ ਕੰਮ ਕਰਨ ਤਾਂ ਉਹਨਾਂ ਦੇ ਵਿੱਚ ਜਿਹੜੇ ਵਿਵਾਦ ਹਨ ਉਹਨਾਂ 'ਚ ਜਿਹੜੀ ਮੁਕਾਬਲੇ ਦੀ ਭਾਵਨਾ ਹੈ ਉਹ ਕਿਤੇ ਜ਼ੀਰੋ ਲੈਵਲ ਦੇ ਉੱਤੇ ਆ ਜਾਂਦੀ ਹੈ। ਅਤੇ ਜ਼ੀਰੋ ਲੈਵਲ ਦੇ ਉੱਤੇ ਮੁਕਾਬਲੇ ਦੀ ਭਾਵਨਾ ਅਗਰ ਆ ਜਾਂਦੀ ਹੈ ਤਾਂ ਫਿਰ ਉਸਦੇ ਨਾਲ ਉਹਨਾਂ ਵਿੱਚ ਵਿਵਾਦ ਅਤੇ ਝਗੜਿਆਂ ਦੀ ਜਿਹੜੀ ਸੰਭਾਵਨਾ ਉਹ ਬਹੁਤ ਜ਼ਿਆਦਾ ਘੱਟ ਜਾਂਦੀ ਹੈ। ਅਤੇ ਇਸ ਦੇ ਵਿੱਚ ਇਸ ਦੇ ਨਾਲ ਸਿੱਧਾ ਜਿਹੜਾ ਇਫੈਕਟ ਹੈ ਉਹ ਕਿਹਨੂੰ ਪੈਂਦਾ ਹੈ? ਕੰਪਨੀ ਨੂੰ। ਕੰਪਨੀ ਦੇ ਉਦੇਸ਼ ਵੱਲ ਕਰਮਚਾਰੀ ਇਸ ਤਰ੍ਹਾਂ ਦੇ ਨਾਲ ਕੰਮ ਕਰਨ ਕਿ ਉਹ ਕੰਪਨੀ ਦੇ ਉਦੇਸ਼ ਨੂੰ ਆਪਦਾ ਖੁਦ ਦਾ ਪਰਸਨਲ ਉਦੇਸ਼ ਸਮਝਣ ਅਤੇ ਉਸ ਵੱਲ ਕੇਂਦਰਿਤ ਹੋ ਕੇ ਉਹ ਆਪਣੀ ਵੱਧ ਤੋਂ ਵੱਧ ਆਊਟਪੁੱਟ ਦੇਣ। ਨੰਬਰ 3 'ਤੇ ਹੈ ਦਿਮਾਗੀ ਕ੍ਰਾਂਤੀ। ਇਸ ਸਿਧਾਂਤ ਦੇ ਅਨੁਸਾਰ ਜਿਹੜਾ ਮੈਨੇਜਮੈਂਟ ਅਤੇ ਵਰਕਰ ਹਨ ਉਹ ਇੱਕ ਦੂਜੇ ਦੀ ਮਹੱਤਤਾ ਨੂੰ ਸਮਝਣ, ਭਾਵ ਕਿ ਉਹ ਇਹ ਫੀਲ ਕਰਨ ਕਿ ਮੈਨੇਜਰ ਵੀ ਓਨਾ ਹੀ ਇੰਪੋਰਟੈਂਟ ਹੈ ਅਤੇ ਜਿਹੜੇ ਵਰਕਰ ਹਨ ਉਹ ਵੀ ਓਨੇ ਹੀ ਇੰਪੋਰਟੈਂਟ ਹਨ, ਭਾਵ ਕਿ ਦੋਨਾਂ ਧਿਰਾਂ ਦਾ ਇੱਕ ਦੂਸਰੇ ਤੋਂ ਬਿਨਾਂ ਸਰ ਨਹੀਂ ਸਕਦਾ, ਭਾਵ ਕਿ ਨਾ ਜਿਹੜੇ ਵਰਕਰ ਹਨ ਉਹ ਮੈਨੇਜਰ ਤੋਂ ਬਿਨਾਂ ਉਹ ਕੰਮ ਜਿਹੜੇ ਮੈਨੇਜਰ ਨੇ ਕਰਨੇ ਹਨ ਉਹ ਵਰਕਰ ਨਹੀਂ ਕਰ ਸਕਦੇ ਅਤੇ ਜਿਹੜੇ ਕੰਮ ਵਰਕਰਾਂ ਨੇ ਕਰਨੇ ਹਨ ਉਹ ਮੈਨੇਜਰ ਨਹੀਂ ਕਰ ਸਕਦੇ। ਉਦਾਹਰਣ ਦੇ ਤੌਰ ਉੱਤੇ ਮੈਨੇਜਰ ਦਾ ਕੰਮ ਹੈ ਯੋਜਨਾ ਜੋ ਟੋਪ ਲੈਵਲ ਮੈਨੇਜਮੈਂਟ ਨੇ ਬਣਾਈ ਹੈ ਉਸ ਯੋਜਨਾ ਨੂੰ ਲਾਗੂ ਕਰਨ ਦੇ ਹੀਲੇ ਵਸੀਲੇ ਲੱਭਣੇ, ਉਸ ਯੋਜਨਾ ਨੂੰ ਲਾਗੂ ਕਰਨ ਦੇ ਲਈ ਰਸਤਾ ਡਿਜ਼ਾਇਨ ਕਰਨਾ, ਅਤੇ ਜਿਹੜੇ ਵਰਕਰ ਹਨ ਉਹਨਾਂ ਨੂੰ ਹੈ ਕਿ ਉਹ ਰਸਤੇ ਦੇ ਉੱਤੇ ਚੱਲਣਾ, ਉਹਨਾਂ ਦਾ ਕੰਮ ਹੈ ਰਸਤੇ ਦੇ ਉੱਤੇ ਚੱਲਣਾ, ਭਾਵ ਕਿ ਜਿਹੜੇ ਮੈਨੇਜਰ ਅਤੇ ਵਰਕਰ ਹਨ ਦੋਨੋਂ ਹੀ ਇੱਕ ਦੂਸਰੇ ਦੇ ਨਾਲ ਸਹਿਯੋਗ ਦੀ ਭਾਵਨਾ ਦੇ ਨਾਲ ਚੱਲਣਗੇ ਤਾਂ ਫਿਰ ਜਿਹੜਾ ਕੰਮ ਹੈ ਉਹ ਸਹੀ ਤਰੀਕੇ ਦੇ ਨਾਲ ਹੋ ਸਕਦਾ ਹੈ ਅਤੇ ਔਰਗਨਾਈਜੇਸ਼ਨ ਆਪਣੇ ਓਬਜੈਕਟਿਵਸ ਦੇ ਵੱਲ ਜ਼ਿਆਦਾ ਕੇਂਦਰਿਤ ਹੋ ਸਕਦੀ ਹੈ। ਨੰਬਰ 4 ਹੈ ਵਿਅਕਤੀਗਤਤਾ ਨਹੀਂ ਸਹਿਯੋਗ। ਇਸਦਾ ਭਾਵ ਸਾਫ਼ ਪਤਾ ਲੱਗਦਾ ਹੈ ਕਿ ਹਰੇਕ ਜਿਹੜਾ ਕਰਮਚਾਰੀ ਹੈ ਉਹ ਵਿਅਕਤੀਗਤ ਤੌਰ ਦੇ ਉੱਤੇ ਉਦੇਸ਼ ਦੀ ਪ੍ਰਾਪਤੀ ਦੇ ਲਈ ਕੰਮ ਜਿਹੜਾ ਉਹ ਨਾ ਕਰੇ, ਭਾਵ ਕਿ ਉਹ ਉਦੇਸ਼ ਦੀ ਪ੍ਰਾਪਤੀ ਦੇ ਲਈ ਇਕੱਠੇ ਤੌਰ ਉੱਤੇ ਸਹਿਯੋਗ ਦੇ ਰੂਪ ਦੇ ਵਿੱਚ ਕੰਮ ਕਰਨ ਅਤੇ ਔਰਗਨਾਈਜੇਸ਼ਨ ਦੀ ਜਿਹੜੀ ਮੁਕਾਬਲੇ ਦੀ ਭਾਵਨਾ ਹੈ ਉਹਨੂੰ ਘੱਟ ਕਰਕੇ ਇੱਕ ਦੂਸਰੇ ਦੇ ਨਾਲ ਮਿਲ ਜੁਲ ਕੇ ਕੰਮ ਕਰਨ। ਨੰਬਰ 5 'ਤੇ ਹੈ ਹਰੇਕ ਵਿਅਕਤੀ ਦਾ ਜ਼ਿਆਦਾ ਤੋਂ ਜ਼ਿਆਦਾ ਹੱਦ ਤੱਕ ਵਿਕਾਸ। ਇਸ ਸਿਧਾਂਤ ਦੇ ਅਨੁਸਾਰ ਜਿਹੜਾ ਕੰਪਨੀ ਦਾ ਓਬਜੈਕਟਿਵ ਹੈ ਉਹ ਸਿਰਫ ਅਤੇ ਸਿਰਫ ਆਪਣੇ ਉਦੇਸ਼ ਦੀ ਪ੍ਰਾਪਤੀ ਕਰਨਾ ਹੀ ਨਹੀਂ ਹੋਣਾ ਚਾਹੀਦਾ, ਸਗੋਂ ਉਹਨਾਂ ਕਰਮਚਾਰੀਆਂ ਦੀ ਕਾਬਲੀਅਤਾਂ ਦੇ ਵਿੱਚ, ਉਹਨਾਂ ਦੇ ਤਜਰਬੇ ਦੇ ਵਿੱਚ, ਉਹਨਾਂ ਦੀ ਗੁਣਵੱਤਾ ਦੇ ਵਿੱਚ, ਉਹਨਾਂ ਦੇ ਕੰਮ ਕਰਨ ਦੀ ਕੁਆਲਿਟੀ ਦੇ ਵਿੱਚ,
ਉਹਨਾਂ ਦੇ ਮੋਸ਼ਨਸ ਦੇ ਵਿੱਚ ਹਰੇਕ ਤਰ੍ਹਾਂ ਦਾ ਵਿਕਾਸ ਜਿਹੜਾ ਹੈ ਉਹ ਵੀ ਕੰਪਨੀ ਨੂੰ ਕਰਨਾ ਚਾਹੀਦਾ ਹੈ। ਇਹ ਖਿਆਲ ਰੱਖਣਾ ਚਾਹੀਦਾ ਹੈ ਕਿ ਕਰਮਚਾਰੀ ਜਿਸ ਲੈਵਲ 'ਤੇ ਕੰਪਨੀ ਦੇ ਵਿੱਚ ਭਰਤੀ ਕੀਤਾ ਗਿਆ ਸੀ ਕਿ ਉਸਦੀ ਕਾਬਲੀਅਤ ਉਸੇ ਲੈਵਲ ਦੇ ਉੱਤੇ ਹੀ ਖੜੀ ਹੈ ਜਾਂ ਫਿਰ ਉਸਨੇ ਆਪਣੇ ਆਪ ਨੂੰ ਹੋਰ ਜ਼ਿਆਦਾ ਕਾਬਿਲ ਬਣਾ ਲਿਆ ਹੈ। ਅਤੇ ਇਸ ਕਾਬਲੀਅਤ ਦੇ ਵਿੱਚ ਵਾਧਾ ਕਰਨ ਦੇ ਲਈ ਕੰਪਨੀ ਨੂੰ ਚਾਹੀਦਾ ਹੈ ਕਿ ਉਹ ਆਪਣੇ ਮੈਨੇਜਰਾਂ ਆਪਣੇ ਕੰਮ ਕਰਨ ਵਾਲੇ ਕਰਮਚਾਰੀਆਂ ਦੇ ਲਈ ਟ੍ਰੇਨਿੰਗ ਦਾ ਪ੍ਰਬੰਧ ਵੱਧ ਤੋਂ ਵੱਧ ਸਮੇਂ ਸਮੇਂ 'ਤੇ ਲੋੜ ਪੈਣ 'ਤੇ ਕਰਦੇ ਰਹਿਣ। ਇਹ ਸਨ ਸਾਡੇ ਅੱਜ ਦੇ ਟੌਪਿਕ। ਅਗਰ ਕਿਸੇ ਨੂੰ ਕੁਛ ਵੀ ਪਤਾ ਨਾ ਲੱਗਿਆ ਹੋਵੇ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ। ਥੈਂਕ ਯੂ ਜੀ।